ਇਸੇ ਕਿੱਲੇ ਵਾਲੀ ਦੇ ਰਹਿਣ ਵਾਲੇ। ਅੱਛਾ ਜੀ। ਤੇ ਸਾਡੇ ਘਰ 'ਚ ਇੰਨੀ ਪ੍ਰੋਬਲਮ ਹੈ, ਇੱਕ ਟਾਈਮ ਰੋਟੀ ਪੱਕਦੀ ਹੈ ਤੇ ਰੋਟੀਆਂ ਪਕਾ ਲਿਆ ਤਾਂ ਸਬਜ਼ੀ ਨਹੀਂ ਬਣਦੀ, ਸਬਜ਼ੀ ਬਣਾ ਲਿਆ ਤਾਂ ਚਾਹ ਨਹੀਂ ਬਣਦੀ। ਇਹਦਾ ਹਾਲ ਨਾ ਕੋਈ ਕਮਾਈ ਦੇ ਪਿੱਛੇ ਘਰੇ 'ਚ ਲੜਾਈ ਰਹਿੰਦੀ ਬਈ ਲਿਆ ਕੇ ਦਿਓ ਖਰਚਾ, ਲਿਆ ਕੇ ਦਿਓ ਖਰਚਾ, ਖਰਚਾ ਹੋਵੇ ਤੇ ਅਗਲੇ ਲਿਆ ਕੇ ਦੇਣ ਹੈ, ਜੇ ਨਾ ਹੀ ਹੋਣ ਤਾਂ ਕਿੱਥੋਂ ਲਿਆ ਕੇ ਦੇਣ। ਅਸੀਂ ਤਾਂ ਇੰਨੇ ਸਾਲ ਹੋ ਗਏ ਬਹੁਤ ਦੁਖੀ ਹਾਂ ਤੇ ਲੋਨ ਟਕ ਕੇ ਘਰ ਬਣਾ ਲਏ, ਇਹ ਹੁਣ ਉਹਨੂੰ ਲੋਨਾਂ ਦੀ ਪਰੇਸ਼ਾਨੀ ਹੈ ਵੀ ਉਹ ਲੋਨ ਕਿੱਥੇ ਭਰੀਏ, ਇੰਨੀ ਸਾਡੇ ਤੇ ਹੋਈ ਪਈ ਹੈ। ਜੇ ਜਵਾਕਾਂ ਨੂੰ ਕੋਈ ਕੋਟੀ ਲਿਆ ਕੇ ਦੇ ਦਈਏ ਤੇ ਉਹਨਾਂ ਦੇ ਨੀਚੇ ਸ਼ਰਟ ਨਹੀਂ, ਸ਼ਰਟ ਲਿਆ ਕੇ ਦੇ ਦਈਏ ਤਾਂ ਕੋਟੀ ਨਹੀਂ। ਇਹ ਹਾਲ ਆ ਸਾਡਾ। सिख में कौन से वर्ग में आते हैं? सिख कम्युनिटी के ਨਹੀਂ ਮਤਲਬ ਤੁਸੀਂ ਇਹ ਕਿਹੜੀ ਮਤਲਬ ਕਾਸਟ ਨਾਲ ਸੰਬੰਧ ਰੱਖਦੇ ਹੋ ਜਾਂ ਕਿਹੜੀ ਹੈ ਨਾ, ਜਿਵੇਂ ਸਿੱਖ हरिजन है, ਹਰੀਜਨ। आप कहाँ काम करते हैं? मंडी में करते हैं। आप सब दाना मंडी में काम करते हैं। कोई मुझे बता सकता है कि दाना मंडी में आप दिन से लेकर शाम तक कैसे काम करते हो? ਮਤਲਬ ਸਾਰੇ ਦਿਨ ਚ ਤੁਸੀਂ ਕਿਵੇਂ ਕੰਮ ਕਰਦੇ ਹੋ? ਕੰਮ ਬਹੁਤ ਕਰਦੇ ਆ ਜੀ, ਕੰਮ ਲੱਗ ਜਾਣਾ ਤਾਂ ਕੋਈ ਸਿੱਧੀ ਨਹੀਂ ਹੁੰਦੀ ਸਾਰੇ ਦਿਨ। ਮਿੰਟ ਨਹੀਂ ਸਾਹ ਲੈਣਾ। ਹਾਂ, ਸਾਹ ਬਾਣੀਆਂ ਨਾਲ ਜ਼ਮੀਂਦਾਰ ਸਾਹ ਨਹੀਂ ਲੈਣ ਦਿੰਦਾ, ਜ਼ਮੀਂਦਾਰ ਰੱਖੂਗਾ ਵੀ ਕਰਾਓ ਕੰਮ। ਉਹਨੇ ਤਾਂ ਫਿਰ ਪਹਿਲਾਂ ਬੜੇ ਨੇ ਦੇਣੇ ਆ ਰੋਟੀ ਫਿਰ। ਹਾਂ देखो जी, एक मिनट, जैसे ये लड़ी है मेरे घर से, वो लड़ी बैठी है। हाँ जी। ठीक है, मैं दुकान के आदमी के पास काम करता हूँ। जो जिम्मेदार की जिन्स आती है हाँ जी। वो हम संभालते हैं। आने के बाद दाना मंडी के अंदर अगर मेरी घरवाली इसके घर में झाड़ू पोछा करती है ना, उसकी मेरी घरवाली को कोई लेबर नहीं मिलती है। आरती की शोषण आरती की तरफ से हमारे को मेरी घरवाली को कोई लेबर नहीं मिलती। उसको वो फ्री में 12 महीने उसके ये सफाई का काम करती है, चाहे कोई महिलाएं काम करती है बस। जैसे आपका क्या रोजगार होता है मंडी में काम करके? रोजगार जी होता है, ये हमारा काम साफ सफाई भी साफ सफाई काम करते हैं हम। जैसे कणक आ गई जिम्मेदार किसान की, उसको उतारना, उसको पक्का लगा के सफाई करना, उसको तोलना भरना, फिर उसकी लोड, उसकी हमारे को पूरी कोई लेबर भी नहीं मिलती है ना। हम रोए तो किसके पास रोए, किसको कहें, सब एक दूसरे मिले हुए हैं। तो जो आपका जो रोज़गार होता है, आपके साथ जो पुरुष भी काम करते हैं मंडी में, तो उनके हिसाब से क्या आप ज़्यादा काम करते हो और आपको लगता है कि आपको वेतन ज़्यादा नहीं मिलता है, या क्या क्या आपको लगता है कि आपका शोषण होता है किस तरह से मंडी में? ਮਤਲਬ ਜਿਹੜਾ ਤੁਸੀਂ ਜਿੱਦਾਂ ਜਿਹੜੇ ਮਰਦ ਆ ਜਿਹੜੇ ਉਹ ਕੰਮ ਕਰਦੇ ਆ, ਜਿਹੜਾ ਤੁਸੀਂ ਉਹਨਾਂ ਦੇ ਬਰਾਬਰ ਕੰਮ ਕਰਦੇ ਹੋ ਬਰਾਬਰ ਕਰਦੇ ਜਾਂ ਤੁਹਾਨੂੰ ਐ ਲੱਗਦਾ ਤੁਸੀਂ ਉਹਨਾਂ ਤੋਂ ਵੱਧ ਕਰਦੇ ਹੋ? ਜਿਹੜੀ ਉਹਨਾਂ ਨੂੰ ਪੈਸੇ ਮਿਲਦੇ ਆ ਤਾਂ ਤੁਹਾਨੂੰ ਉਹਦੇ ਹਿਸਾਬ ਨਾਲ ਕਿੰਨੇ ਮਿਲਦੇ? ਥੋੜੇ ਮਿਲਦੇ ਆ ਜਾਂ ਜ਼ਿਆਦਾ ਮਿਲਦੇ ਆ? ਉਹ ਉਸ ਦੇ ਬਾਰੇ ਆਪਾਂ ਦੁਕਾਨ ਲੈਂਦੇ ਆ, ਉਹ ਤਾਂ ਬਰਾਬਰ ਦਾ ਜਿਵੇਂ ਅਸੀਂ ਕੰਮ ਕਰਦੇ ਆ ਸਾਡੀ, ਕਿਉਂਕਿ ਘਰ ਵਾਲੇ ਹੀ ਲੈਂਦੇ ਆ ਦੁਕਾਨਦਾਰੀ ਦਾ ਤਾਂ ਕੰਮ ਉਹ ਸੰਭਾਲਦੇ ਆ। ਅਸੀਂ ਜਾਂਦੇ ਆ ਆੜਤ ਵਾਲੀ ਦੁਕਾਨ ਤੇ ਲੱਗਦੇ ਆ ਨਾ, ਤੇ ਬਾਣੀਆਂ ਦੇ ਘਰੇ ਕੰਮ ਅਸੀਂ ਜਿਹੜਾ ਕਰਦੇ ਆ ਉਹਦੀ ਸਾਨੂੰ ਕੋਈ ਪੇਮੈਂਟ ਨਹੀਂ ਮਿਲਦੀ। ਜਿਹੜਾ ਅਸੀਂ ਉੱਥੋਂ ਕੰਮ ਕਰਕੇ ਫਿਰ ਦਾਣਾ ਮੰਡੀ 'ਚ ਜਾਂਦੇ ਆ ਤੇ ਉਹੀ ਸਾਨੂੰ ਪੈਸੇ ਮਿਲਣਗੇ, ਨਹੀਂ ਤਾਂ ਘਰ ਵਾਲੇ ਕੋਈ ਸਾਨੂੰ ਪੈਸੇ ਨਹੀਂ ਦਿੰਦੇ, ਕਿਉਂਕਿ ਬਰਾਬਰ ਕੰਮ ਕਰਦੇ ਆ। ਅਸੀਂ ਘਰ ਦਾ ਵੀ ਉਹਨਾਂ ਦਾ ਬਾਣੀਆਂ ਦਾ ਕੰਮ ਕਰਕੇ ਜਾਂਦੇ ਆ, ਫਿਰ ਗਾਹ ਉੱਥੇ ਵੀ ਜਾ ਕੇ ਕੰਮ ਕਰਦੇ ਆ ਕਿਉਂਕਿ 3 ਵਜੇ ਤੱਕ ਤਾਂ ਅਸੀਂ ਬਾਣੀਆਂ ਦੇ ਘਰੇ ਕੰਮ ਕਰਦੇ ਆ। ਉਸ ਤੋਂ ਬਾਅਦ ਅਸੀਂ ਦਾਣਾ ਮੰਡੀ 'ਚ ਵੀ ਜਾਂਦੇ ਆ, ਫਿਰ ਰਾਤ ਨੂੰ ਸਾਡਾ ਪਤਾ ਨਹੀਂ 10 ਵਜੇ 11 ਵਜੇ ਉੱਥੋਂ ਆਉਂਦੇ ਆ। ਬਰਾਬਰ ਕੰਮ ਕਰਦੇ ਆ ਅਸੀਂ, ਬਹੁਤ ਜ਼ਿਆਦਾ ਕੰਮ ਕਰ, ਪਰ ਮਿਲਦਾ ਤਾਂ ਸਾਨੂੰ ਕੀ ਹੈ, ਕਿਉਂਕਿ ਜੇ ਤੁਹਾਨੂੰ ਮਤਲਬ ਫਿਰ ਵੀ ਤੁਹਾਨੂੰ ਬੰਦਿਆਂ ਦੇ ਮੁਕਾਬਲੇ ਪੈਸੇ ਜ਼ਿਆਦਾ ਮਿਲਦੇ ਆ ਜਾਂ ਥੋੜੇ ਮਿਲਦੇ? ਬਹੁਤ ਬਰਾਬਰ ਬੰਦੇ ਦੇ ਕਿਵੇਂ ਮਿਲਣਗੇ? ਬੰਦੇ ਨੂੰ ਤਾਂ ਵਾਵਾ ਮਿਲ ਜਾਣ, ਸਾਡੇ ਨੂੰ ਤਾਂ ਦੋਨੇ ਪਾਸੇ ਮਾਰ ਲੈਂਦੀ ਆ, ਸਾਨੂੰ ਕਿਵੇਂ ਬਰਾबर ਮਿਲ ਜਾਣਗੇ? लेकिन काम ज़्यादा रह जाता है। हाँ, काम बहुत ज्यादा है जी। ਅਸੀਂ ਤਾਂ ਬਹੁਤ ਪਰੇਸ਼ਾਨ ਹੈ, ਪਰ ਕੀ ਕਰੀਏ, ਸਾਡੀ ਕੋਈ ਸੁਣਦਾ, ਕੋਈ ਮਜਬੂਰੀ ਕੋਈ ਨਹੀਂ ਸੁਣਦਾ। ਇੱਕ ਵਾਰੀ ਆ ਜਾਂਦੇ ਆ, ਮਾੜਾ ਜਿਹਾ ਲਿਖ ਲਿਖਾਈ ਲੈ ਕੇ ਜਾ ਵੜਦੇ, ਸਾਨੂੰ ਤਾਂ ਕੋਈ ਨਹੀਂ ਪੁੱਛਦਾ। ਸਾਨੂੰ ਤਾਂ ਉਹੀ ਤਾਜ਼ਾ ਤੇ ਲਿਆ ਕੇ ਖਾਣਾ ਪੈਂਦਾ। ਐ ਨਹੀਂ ਵੀ ਅਸੀਂ ਕਿਸੇ ਦੇ ਘਰੋਂ, ਅੱਜ ਕੱਲ ਤਾਂ ਇਹੋ ਜਿਹਾ ਹਾਲ ਹੋਇਆ ਪਿਆ ਸਾਡਾ ਬਹੁਤ ਜ਼ਿਆਦੇ। ਹੁਣ ਵਿਚਾਰੇ ਉਹਨਾਂ ਦੇ ਕਿਸਾਨ ਵੀਰਾਂ ਦਾ ਲਾ ਲਓ, ਪਤਾ ਨਹੀਂ, ਸਾਨੂੰ ਤਾਂ ਪਤਾ ਨਹੀਂ ਵੀ ਉਹਨਾਂ ਦੀ ਕੋਈ ਜਾਂ ਮੋਦੀ ਦੀ ਕੋਈ ਚਾਲ ਹੈ, ਸਾਨੂੰ ਤਾਂ ਨਹੀਂ ਇਸ ਗੱਲ ਦਾ ਪਤਾ ਨਾ ਕੋਈ ਜੀ। ਅਸੀਂ ਤਾਂ ਬੈਠੇ ਆ, ਅਸੀਂ ਤਾਂ ਇਹ ਸੋਚਦੇ ਆ ਕਿ ਵੀ ਉਹ ਕਰਨਗੇ ਤਾਂ ਵੀ ਸਾਨੂੰ ਘੱਟ ਆ, ਤੇ ਉਹ ਗਰੀਬ ਮਾਰੀ ਜ਼ਿਆਦਾ ਹੁੰਦੀ ਹੈ, ਕਿਉਂਕਿ ਨਾ ਤਾਂ ਜੋ ਤਾਕਤ ਬੰਦੇ ਆ ਨਾ ਉਹਨਾਂ ਦਾ ਤਾਂ ਕੁਝ ਨਹੀਂ ਹੁੰਦਾ ਜੀ, ਤੇ ਗਰੀਬ ਮਾਰੀ ਸਾਡੇ ਨਾਲ ਹੁੰਦੀ ਹੈ ਜ਼ਿਆਦਾ। ਗਰੀਬ ਮਾਰਿਆ ਜਾਂਦਾ ਹੈ, ਦੋਨੇ ਪਾਸੇ ਮਾਰਿਆ ਜਾਊਗਾ ਗਰੀਬ ਤਾਂ, ਮੋਦੀ ਵੱਲੋਂ ਵੀ ਤੇ ਕਿਸਾਨ ਵੱਲੋਂ ਵੀ। ਮੋਦੀ ਨੇ ਜੋ ਸਿਸਟਮ ਬਣਾ ਦਿਆ ਨਾ ਵੀ ਦਾਣਾ ਦੂਣਾ ਵੀ ਸਾਰਾ ਉਹ ਲੈਣ ਹੋ ਗਿਆ।
ਤੁਹਾਨੂੰ ਫਿਰ ਇਸ ਤੋਂ ਇਲਾਵਾ ਕਿਹੜੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਮੰਡੀ ਦੇ ਵਿੱਚ ਜੀ ਸਾਨੂੰ ਤਾਂ ਸਾਰੀ ਮੁਸ਼ਕਲਾਂ ਤੇ ਸਾਡੇ ਜਿਹੜੀਆਂ ਮਤਲਬ ਜ਼ਿਆਦਾ ਮੋਟੇ एक महिला होने के नाते क्या क्या ਹੋਣ ਦੇ ਨਾਂ ਤੇ ਔਰ ਹੁਣ ਦੇ ਨਾਲ ਸਾਰੀ ਮਜਬੂਰੀਆਂ ਹੀ ਹੈ ਸਾਡੇ ਤਾਂ ਬੱਚਿਆਂ ਦੇ ਕੋਲ ਕੁਝ ਵੀ ਹੈ ਨਹੀਂ ਜੀ ਕੀ ਅਸੀਂ ਮਜਬੂਰੀਆਂ ਦੱਸੀ बच्चों को वो कहाँ छोड़ के जाती हैं ਜਦੋਂ ਤੁਸੀਂ ਮੰਡੀ 'ਚ ਜਾਂਦੇ ਹੋ ਕੰਮ ਕਰਨ ਤੇ ਉਦੋਂ ਜਿਹੜੇ ਤੁਹਾਡੇ ਬੱਚੇ ਹੁੰਦੇ ਆ ਛੋਟੇ ਫਿਰ ਉਹਨਾਂ ਨੂੰ ਕਿੱਥੇ ਛੱਡ ਜਾਂਦੇ ਹੋ ਤੁਸੀਂ ਕਰੀਏ ਕਿਸੇ ਦੀ ਤਾਂ ਸੱਸ ਹੁੰਦੀ ਹੈ ਨਹੀਂ ਤਾਂ ਵਿਚਾਰੀ ਗਲੀਆਂ 'ਚ ਹੀ ਤੁਰੇ ਫਿਰਦੇ ਆ ਕਿਹਦੇ ਕੋਲ ਛੱਡ ਕੇ ਜਿਹਦੇ ਸੱਸ ਹੈ ਕਿ ਸੱਸ ਸਾਂਭ ਲੈਂਦੀ ਹੈ ਨਹੀਂ ਤਾਂ ਸ਼ਾਮ ਨੂੰ ਆ ਕੇ ਉਹ ਗਲੀ ਤੇ ਹਾਂ ਜੇ ਮੰਨ ਲਓ ਕਿਸੇ ਦੀ ਬੜੀ ਗੁੜੀਆ ਉਹ ਮਾੜਾ ਮੋਟਾ ਕਰਦਾ ਚੱਲ ਮਾੜਾ ਮੋਟਾ ਕਰ ਲੈਂਦੇ ਆ ਤੁਸੀਂ ਮੰਨੋਗੇ ਨਹੀਂ ਮੇਰੀ 20 ਸਾਲ ਦੀ ਕੁੜੀ ਹੈ ਤੁਹਾਨੂੰ ਹੁਣੇ ਮੈਂ ਲਿਆ ਕੇ ਆਦਾ ਉਹਦੇ ਵਾਸਤੇ ਨਾ ਮੇਰੇ ਕੋਲ 1 ਰੁਪਿਆ ਲਿਆਜ ਕਰਨ ਵਾਸਤੇ ਹੈ ਨਹੀਂ ਉਹਨੂੰ ਨਾ ਅੱਜ ਹੋ ਗਏ 6-7 ਮਹੀਨੇ ਉਹਨੂੰ ਇੰਨੇ ਦੌਰੇ ਆਂਦੇ ਕੱਲ ਵੀ ਨਾ ਇੰਨੀ ਜ਼ੋਰ ਦੀ ਡਿੱਗੀ ਮੇਰੇ ਕੋਲ ਇੰਨੀ ਵੀ ਪੈਸੇ ਹੈ ਨਹੀਂ ਜੇ ਮੈਂ ਲਿਆਜ ਕਰਾ ਸਕਾਂ ਮੇਰੇ ਬੱਚੇ ਵਾਸਤੇ ਹੁਣ ਇਹ ਕਹਤਾ ਸੀ ਆ ਕਾਰਡ ਬਣਾਏ ਆ ਚੱਲਣਗੇ ਤੁਹਾਡੀ ਬਿਮਾਰੀ ਵਾਸਤੇ ਕਿਹੜੇ ਬਿਮਾਰੀ ਵਾਸਤੇ ਗਾਂ ਜਾਂਦੇ ਆ ਉਹ ਅਗਲੇ ਕਹਿ ਦਿੰਦੇ ਨਹੀਂ ਚੱਲਦੇ ਕੀ ਤੋਂ ਲਿਆਜ ਕਰਾ ਲਈਏ ਜੀ ਮੇਰੇ ਘਰ 'ਚ ਤਾਂ ਇੰਨੀ ਮਜਬੂਰੀ ਆ ਇੱਕ ਟਾਈਮ ਪੱਕ ਜੀ ਦੂਜੇ ਟਾਈਮ ਦੀ ਆਸ ਹੈ ਨਹੀਂ ਜੀ ਮੇਰੇ ਕੋਲ 4 ਕੁੜੀਆਂ ਤੇ 3 ਮੁੰਡੇ ਮੇਰੇ ਛੋਟੇ ਕੁੜੀਆਂ ਮੇਰੀਆਂ ਵੱਡੀਆਂ जब ये मंडी में काम करते हैं तो उनका ब्रेक का सिस्टम क्या होता है कोई ब्रेक का कितना सिस्टम टाइम नहीं है होता जी रोटी खाओ खाना खाओ साथ में लगो कोई घंटे घंटे कोई छुट्टी वगैरह कुछ नहीं कोई नहीं जी कुछ नहीं है वो तो रोटी भी नहीं खान देते पानी पीना तो वहीं खड़े खड़े पी लो और लगे रहो ਸਾਰੇ ਹੋ ਜਾਲ ਹੋਇਆ ਪਿਆ ਕੋਈ ਨਹੀਂ ਸਾਨੂੰ ਕੋਈ ਤਾਂ ਪਤਾ ਕੀ ਗੱਲ ਹੈ ਜਿਵੇਂ ਕੁੱਤੇ ਦੀ ਮਾੜੀ ਮੋਟੀ ਕਦਰ ਹੋਊਗੀ ਕੁੱਤੇ ਦੀ ਵੀ ਕਦਰ ਹੋਊਗੀ ਪਾਣੀ ਪੀਣਾ ਰੁੱਸਾ ਆ ਜਾ ਪਾਣੀ ਉੱਤੇ ਪੀਓ ਨਾ ਗਰੀਬ ਦੀ ਤਾਂ ਕੋਈ ਵੈਲਿਊ ਹੈ ਨਹੀਂ ਗੁੜੀਆ ਅਸੀਂ ਕੀ ਦੱਸੀਏ ਤੁਹਾਨੂੰ ਗਰੀਬ ਦੀ ਕੋਈ ਵੈਲਿਊ ਹੈ कोई ब्रेक को नहीं उसका काम करता ਗਰੀਬ ਦਾ ਕੀ ਹੋਏਗਾ ਰੋਟੀ ਖਾਈਏ ਤੇ ਖਾਈਏ ਭੱਜ ਲੈਣੀ ਆ ਗਈ ਟਰਾਲੀ ਭਾਈ ਮੈਂ ਜਾਣਾ ਛੇਤੀ ਜੀ ਤੁਸੀਂ ਲਾਓ ਉਹ ਬਾਣੀਆਂ ਸਾਡੇ ਸਿਰ ਤੇ ਆ ਕੇ ਕਰਨਾ 2 ਮਿੰਟ ਬਾਅਦ ਚ ਖਾ ਲਿਓ ਰੋਟੀ ਆ ਲਾ ਦੋ ਨਹੀਂ ਜਾਣਾ ਟਰਾਲੀ ਹੋਰ ਭਰ ਕੇ ਲੈਣੀ ਸਾਡਾ ਤਾਂ ਹਾਲ ਹੈ ਜੀ की दसी साडा तो है ही नहीं कोई गरीबां दा तो कोई वैल्यू है मान लो किसी को चोट लग गया मंडी में काम करते नहीं जी कुछ नहीं मिलता वो अपनी जेब से करते हैं जी आप दे पल्लो कराऊगा ले आज जे ਜਦੋਂ ਤੁਸੀਂ ਉੱਥੇ ਕੰਮ ਕਰਦੇ ਟਾਈਮ ਜਦੋਂ ਤੁਹਾਨੂੰ ਕੋਈ ਸੱਟ ਲੱਗ ਜਾਂਦੀ ਉਦੋਂ ਵੀ नहीं जी कुछ नहीं मिलता ना कोई बाणियां देवे ना कोई जिमीदार देवे वहां कुछ नहीं नाले तो अगलो घर बैठ जा हगो हां जे मजदूरी बना बाबी को इलाज की वो पैसे कट्टूगा साडे तो बियाह तेरे इलाज ते पैसे लगी सी ते ओ कट घरे भेजूगा ना वो घरे बैठे रहूगा फिर जिन्ने दिन तक ਉਹਦਾ ਇਲਾਜ ਨਾ ਹੋਵੇ ਜਾनिया ਘਰਾਂ 'ਚ ਜਿਹੜੇ ਕੰਮ ਕਰਦੇ ਸਾਨੂੰ 1 ਰੁਪਿਆ ਨਹੀਂ ਦਿੰਦੇ ਹੋ ਕਿਉਂਕਿ ਇਹ ਕਹਿ ਦਿੰਦੇ ਆ ਤੁਹਾਡੇ ਕੋਲ ਆੜਤ ਦੀ ਦੁਕਾਨ ਹੈ ਤੁਸੀਂ ਪਰਮਾਨੈਂਟ ਸਾਡੇ ਕੋਲ ਦੁਕਾਨ ਤੇ ਲੱਗੇ ਹੋ ਤੇ ਉਸ ਕਰਕੇ ਅਸੀਂ ਘਰਾਂ 'ਚ ਕੰਮ ਬਾਣੀਆਂ ਲੋਕ ਇੰਨਾ ਕੰਮ ਕਰਾਂਦੇ ਆ ਤੇ ਜਾਂਦੇ ਨੂੰ ਐ ਵੀ ਨਹੀਂ 1 ਕੱਪ ਚਾਹ ਦਾ ਕੱਪ ਬਿਆਨ ਦੇ ਉਹ ਵੀ ਵੱਧ ਕੰਮ ਕਰਾ ਲੈਣਗੇ ਲੈ ਵੀ ਤੈਨੂੰ ਅੱਜ ਦਿੱਤੀ ਹੈ ਨਾ ਚੀਜ਼ ਤੇ ਥੋੜਾ ਜਿਹਾ ਕੰਮ ਕਰ ਜਾ ਇਹੋ ਜਿਹਾ ਹਾਲ ਹੈ ਜੀ एक महीने में इनका कितना कमाई हो जाता है ਤੇ ਤੁਹਾਨੂੰ ਮਹੀਨੇ ਦੀ ਆਮਦਨ ਕਿੰਨੀ ਹੋ ਜਾਂਦੀ ਹੈ ਜੀ ਕਿੰਨੀ ਕੁ ਹੁੰਦੀ ਆਮਦਨੀ ਕੋਈ ਆਮਦਨੀ ਹੈ ਕਿਉਂ ਲਿਆਨੇ ਆ ਉਹੀ ਖਾ ਲੈਨੇ ਆਮਦਨੀ ਤਾਂ ਜਦੋਂ ਰੱਖੀ है ना अभी ਜਦੋਂ करे ਅਸੀਂ ਲਿਆ ਕੇ साल भर उसका ये करना होता है साल भर 1 महीने की कमाई होती है 1 महीने में क्या कमा लेगा 5,000 कमा लेगा 6,000 कमा लेगा वो 6,000 में साल भर से कमाई चल जाती है क्या बस लालच होता है भी हाँ मैं महीने में 6,000 कमा लूंगा साल के ਬਾਣੀਆਂ ਦੇ ਕੋਲੇ ਜਿਵੇਂ ਪੈਸੇ ਚੱਕ ਲੈਨੇ ਆ ਤੇ ਮਤਲਬ ਫਿਰ ਜਦੋਂ ਸੀਜ਼ਨ ਆਂਦੀ ਹੈ ਫਿਰ ਉਹ ਬਾਣੀਆਂ ਨੇ ਉਹਦੇ ਲਾਣੇ ਪੈਂਦੇ ਆ ਜਦੋਂ बस ये लालच है मारा जब मेरे 5,000 बढ़ जाएगा महीना में या 6 महीना बाद मेरी सीजन लग ਪਹਿਲਾਂ ਤਾਂ ਐਸੀ ਜੱਟ ਜ਼ਿਮੀਦਾਰ ਮਾੜਾ ਮੋਟਾ ਕੁਝ ਛੱਡਦਾ ਜਾਂਦੇ ਸੀ ਹੁਣ ਤਾਂ ਪਤਾ ਨਹੀਂ ਕਿਹੋ ਜਿਹਾ ਹਾਲ ਹੋ ਗਿਆ ਉਹ ਦਾਣੇ ਵੀ ਨਹੀਂ ਛੱਡ ਕੇ ਜਾਂਦੇ ਉਹ ਉਹਨਾਂ ਅੱਗੇ ਵੀ ਉਹ ਅਗਲੇ ਕਹਿੰਦੇ ਮਿਹਨਤ ਦੇ ਅਸੀਂ ਪਾਣੀ ਲਾਇਆ ਸੀ ਰਾਤ ਅਸੀਂ ਜ਼ਿਮੀਦਾਰ ਦੇ ਸਿਰ ਤੇ ਰੋਟੀ ਖਾਂਦੇ ਸੀ ਅਸੀਂ ਇਹ ਨਹੀਂ ਕਹਿੰਦੇ ਨਹੀਂ ਖਾਂਦੇ ਕਿਉਂਕਿ ਜ਼ਿਮੀਦਾਰ ਦੇ ਸਿਰ ਤੇ ਰੇਕ ਹੀ ਰੋਟੀ ਖਾਂਦਾ ਕਿਉਂਕਿ ਉਹ ਬੀਜਣਗੇ ਤਾਂ ਗਰੀਬ ਬੰਦਾ ਕੋਈ ਵੀ ਪਰ ਸਾਨੂੰ ਤਾਂ ਗਾਹ ਨਹੀਂ ਨਾ ਕੋਈ ਦਿੰਦਾ ਸਾਡੇ ਤਾਂ ਅਸੀਂ ਮਿਹਨਤ ਦੇ ਕਰਾਂਗੇ ਤਾਂ ਸਾਨੂੰ ਰੋਟੀ ਖਾ ਲਾਂਗੇ ਸਾਨੂੰ ਕਿਹੜੇ ਕੋਈ ਘਰੀ ਬੈਠ ਕੇ ਕੋਈ ਬੋਰੀਆਂ ਸੜ ਦੂਗਾ ਆ ਕੇ ਕੋਈ ਨਹੀਂ ਸੜਦਾ ਜੀ ਅਸੀਂ ਮਿਹਨਤ ਰਾਤ ਦਿਨ ਕਰਦੇ ਆ ਰਾਤ ਦੇ 11 ਵਜੇ ਉੱਥੇ ਆਨੇ ਦੁਕਾਨ ਤੋਂ ਅਸੀਂ जब टाइम नहीं जी साडा मंडी में जब काम नहीं होता तो उस सीजन जब काम नहीं होता तो वो कौन क्या और काम करती हैं फिर जी घरां च काम करते हैं ਦਿਹਾੜੀ ਤੇ ਜਾਵੜ ਦੇ ਚਨਾਈ ਦੇ ਕੰਮ ਤੇ ਚਨਾਈ ਦਾ ਕੰਮ ਦਿਹਾੜੀ ਤੇ ਮਤਲਬ ਮੰਨ ਲਓ ਬਾਣੀਆਂ ਦੇ ਘਰੇ ਕੰਮ ਪੋਚਾ ਤੇ ਲਾਗ ਲੈਂਦੇ ਆ ਵੀ ਮਤਲਬ ਉਹ ਤਨਖਾਹ ਦੇ ਸਮਝੀਵੇਂ 1000 ਰੁਪਇਆ ਦੇ ਤਾਂ 500 ਰੁਪਏ ਦੇ ਤਾਂ ਮਹੀਨੇ ਦਾ ਇਸ ਤਰ੍ਹਾਂ ਅਸੀਂ ਆਪਦੀ ਜ਼ਿੰਦਗੀ ਬਿਤਾਈ ਜਿਵੇਂ ਕੋਈ ਵਿਆਹ ਸਗਾਈ ਚ ਕਿ ਮਰਗਤ ਚ ਭਾਂਡੇ ਝੁੱਠੇ ਭਾਂਡੇ ਮੰਜਦੇ ਐਵੇਂ ਗੁਜ਼ਾਰਾ ਸਾਡੀ ਜ਼ਿੰਦਗੀ ਸਾਡੀ ਕੋਈ ਜ਼ਿੰਦਗੀ ਥੋੜਾ ਗਰੀਬਾਂ ਦੀ ਤਾਂ ਕੋਈ ਵੈਲਿਊ ਹੈ ਨਹੀਂ ਹੁਣ ਸਾਰੇ ਮੋਦੀ ਹੋਇਆ ਭਾਵੇਂ ਜ਼ਿਮੀਦਾਰ ਲਾ ਲਓ ਉਹਨਾਂ ਕੋਲ ਤਾਂ ਭਾਵੇਂ ਬੈਠੇ ਹੋ ਤੇ ਮੋਦੀ ਵੀ ਘਰੇ ਅੰਦਰ ਵੜ ਕੇ ਬੈਠਾ ਉਹ ਗਰੀਬਾਂ ਦੀ ਤਾਂ ਨਹੀਂ ਨਾ ਸੁਣੂਗਾ ਹੁਣ ਸਾਡੇ ਤਾਂ ਹਾਲ ਇਹੋ ਜਿਹੇ ਹੋਏ ਪਏ ਆ ਮੰਡੀ 'ਚ ਜਾਂਦੇ ਆ ਤੇ ਬੁੜੀਆਂ ਲੜ ਕੇ ਮਰਦੀਆਂ ਲੈ ਤੂੰ 1 ਵੀ ਰੁਪਿਆ ਨਹੀਂ ਲਿਆਇਆ ਕਮਾ ਕੇ ਉਹ ਕਹਿੰਦਾ ਤਾਂ ਮੈਂ ਕਿੱਥੋਂ ਲਿਆਵਾਂ ਕੰਮ ਹੀ ਨਹੀਂ ਮਿਲਿਆ ਕੀ ਕਰੀਏ ਗੁੜੀਆਂ ਅਗਲੇ ਕਹਿੰਦੇ ਤੇ ਕੰਮ ਹੀ ਨਹੀਂ ਮਿਲਿਆ ਫਿਰ ਕਿੱਥੋਂ ਖਾਈਏ ਤੁਸੀਂ ਦੱਸੋ ਤੁਸੀਂ ਯਕੀਨ ਨਹੀਂ ਮੰਨਣਾ ਕੱਲ ਅਸੀਂ ਦੁਪਹਿਰੇ ਨਾ ਸਾਡੇ ਰੋਟੀ ਬਣਾ ਲਈ ਤਾਂ ਸਬਜ਼ੀ ਵਾਸਤੇ ਪੈਸੇ ਹੈ ਨਹੀਂ
ਕਿਹਦੇ ਮੰਗ ਕੇ ਲਈ ਸਭ ਦੇ ਹੀ ਕਰੇ ਇਹੋ ਜੀ ਪੱਕਦੀ ਅਗਲਾ ਕਹਿ ਦੂਗਾ ਲੈ ਅਸੀਂ ਤਾਂ ਥੋੜੀ ਜੀ ਬਣਾਈ ਹੈ ਕਿੱਥੋਂ ਲਈ ਇਹੋ ਜਿਹਾ ਲੈ ਗੁੜੀਆ ਅਸੀਂ ਤਾਂ ਬਹੁਤ ਗਰੀਬ ਬੰਦਾ ਬਹੁਤ ਪਰੇਸ਼ਾਨ ਹੈ बेसबा परेशान है, कोई गरीब दी कोई वैल्यू है नहीं, ठीक है ना। तो अभी तो एपीएमसी मंडी बंद करने का सरकार बोल रहा है, तो फिर उनको तो इतना अगर परेशानी हो रहा है तो मतलब क्या मतलब एपीएमसी में सुधार लाया जा सकता है या फिर एपीएमसी रहना ही नहीं चाहिए इनके हिसाब से इनकी तरफ। ਜਿੱਦਾਂ ਤੁਹਾਨੂੰ ਪਹਿਲਾਂ ਹੀ ਇੰਨੀਆਂ ਮੁਸ਼ਕਲਾਂ ਆਉਂਦੀਆਂ ਹਨਾ, ਤੇ ਹੁਣ ਇਹ ਮੰਡੀਆਂ ਵੀ ਬੰਦ ਕਰਨ ਨੂੰ ਤਿਆਰ ਹੋਏ ਆ ਵੀ ਜਿਹੜੇ ਆ ਨਵੇਂ ਬਿੱਲ ਆਏ ਆ, ਤੇ ਇਹਨੂੰ ਤੁਸੀਂ ਇਸ ਤਰ੍ਹਾਂ ਵੇਖਦੇ ਹੋ ਜੇ ਬੰਦ ਹੁੰਦੀਆਂ ਤੇ, ਜਾਂ ਇਹਨੂੰ ਸੁਧਾਰਿਆ ਕਿਵੇਂ ਜਾ ਸਕਦਾ ਹੈ? ਸੁਧਾਰਿਆ ਕਿਵੇਂ ਜਾਂਦਾ ਵੀ ਆਹੀ ਸੁਧਾਰ ਹੈ ਸਾਡਾ ਤਾਂ, ਵੀ ਸਾਨੂੰ ਤਾਂ ਅਸੀਂ ਤਾਂ ਕੁਛ ਨਹੀਂ, ਨਾ ਤਾਂ ਮੋਦੀ ਵੱਲੋਂ ਅਸੀਂ ਮੋਦੀ ਨੂੰ ਕੁਛ ਕਹੀਏ ਨਾ ਕਿਸਾਨ ਵੀਰਾਂ ਤੋਂ ਵਿਚਾਰਿਆਂ ਨੂੰ ਅਸੀਂ ਕਹਿਣਾ ਹੀ ਕੀ ਹੈ, ਕਿਉਂਕਿ ਅਸੀਂ ਤਾਂ ਭੁੱਖੇ ਮਰਦੇ ਆ, ਆਹੀ ਹੈ ਇੱਕ ਦੂਜੇ ਘਰਾਂ 'ਚ ਲੜ ਮਰ ਜਾਣਗੇ। ਤੇ ਜੇ ਇਹ ਬੰਦ ਹੋ ਜਾਂਦੀਆਂ ਤਾਂ ਤੁਸੀਂ ਤੁਹਾਡੀ ਫਿਰ ਜ਼ਿੰਦਗੀ ਤਾਂ ਫਿਰ ਹੁਣ ਥੋੜੀ ਜਦੋਂ ਬਣੀ ਨਾ ਬੇਬੀ ਕੋਲੀ ਬਣੀ ਦੀਦੀ ਜਾਂਦਾ ਮਾੜਾ ਮੋਟਾ ਜਾਣਗੇ ਲੋਕੀ, ਤਾਂ ਮੈਨੂੰ ਤਾਂ ਗਰੀਬ ਤਾਂ ਪਹਿਲਾਂ ਹੀ ਮਰ ਜੂਗਾ ਜੀ, और तो कोई मरण भावे ना गरीब मरूगा, सारे पासे गरीब दी जिंदगी जिन्ना जिन्ने कोले पैसे मरनगे वो तो घरे बैठ के खा लेंगे। लॉकडाउन लग्या कहता भी ले थोड़ा थोड़ा माड़ा मोटा राशन नाल की कल आटे नाल तां नहीं सरदा, ओदे नाल कोई सब्जी भी चाहिए सानू, की देता सानू किन्ना के देता। लॉकडाउन लग्या ना, तगड़े तगड़े लोगों ने लॉकडाउन लाता, साडी जिंदगी इन्नी खराब सी, बेहिसाब गुड़िया जिंदगी खराब सी। ਜਿਹੜੀ ਤੁਹਾਡੀ ਰੋਜ਼ਮਰਾ ਦੀ ਜਿਹੜੀ ਜ਼ਿੰਦਗੀ ਆ ਉਹ ਮਤਲਬ ਮੰਡੀਆਂ ਤੇ ਹੀ ਡਿਪੈਂਡ ਆ। ਹਾਂਜੀ ਅਸੀਂ ਜਾਂ ਘਰਾਂ 'ਚ ਬਾਣੀਆਂ ਦੇ ਘਰਾਂ 'ਚ ਕੰਮ ਕਰਦੇ ਆ ਜੀ, ਤੇ ਜਾਂ ਅਸੀਂ ਦਾਣਾ ਮੰਡੀ 'ਚ ਕੰਮ ਕਰਦੇ ਆ। ਉਹ ਹੋ ਗਏ ਜਿਵੇਂ ਚਲਾਈ ਦਾ ਕੰਮ ਹੈ, ਦਿਹਾੜੀ ਤੇ ਜਾ ਵੜਦੇ ਆ, ਉਹ 200 ਰੁਪਏ ਦਿਹਾੜੀ ਦਿੰਦੇ ਆ, ਸਵੇਰ ਤੋਂ ਲੈ ਕੇ ਸ਼ਾਮ ਤੱਕ ਪੱਠਲੀ ਚੱਕ ਕੇ। दिक्कत है, तो दिक्कत तो सारी है, दिक्कत है, ये तो सारी दिक्कत है। ना तो कमाया जाए ना तो घर में कोई दाना, कोई माड़ा मोटा 12 झाड़ी को दाना बड़ा समाना है, 12 झाड़ी को दाना बड़ा साहब को दाना नहीं बड़ा, मंडी बंद होगी तो माड़ा मोटा नहीं तो माड़ी मोटी मजदूरी बना बाद बीमारी बंद हो जाएगी, हालत बेकार ही हो जाएगी हमारी तो। हाँ ये जो 3 हाँ अपना तो पहले ही हो गया किसान ਵੀਰਾਂ ਦੇ ਨਾਲ ਪੱਤਰਕਾਰ ਹੈ ਜਿਹੜੀ ਜਾਹਿਰ ਵੀਰਾ ਆਇਆ ਇਹ ਐਂ ਪੁੱਛਦਾ ਵੀ ਜੇ ਮੰਡੀ ਬੰਦ ਹੋ ਗਈ ਫਿਰ ਆਪਾਂ ਕੀ ਕਰਾਂਗੇ? ਆਪਣੀ ਤਾਂ ਜ਼ਿੰਦਗੀ ਖਰਾਬ ਹੀ ਹੈ, ਆਪਾਂ ਕਰਾਂਗੇ ਕੀ ਦੱਸੋ ਤੁਸੀਂ? ਜਿਸ ਅਸੀਂ ਕੋਈ ਮਸਲਾ ਲਾਉਂਦਾ ਤਾਂ ਅਸੀਂ ਤਾਂ ਨਾਲ ਹੈ ਬਈ, ਠੀਕ ਹੈ ਨਾਲ ਚੱਲ ਬੜਾਂਗੇ, ਨਾਲ ਹੈ ਮਸਲਾ ਲਾਉਂਦਾ ਨਾ ਆਪਾਂ ਨੂੰ ਜਥੇਬੰਦ ਹੋ ਕੇ ਇਹਨਾਂ ਦੀ ਧੌਣ ਤੇ ਗੋਡਾ ਰੱਖਣਾ ਪੈਣਾ। ਇਹ ਸਵਾਲ ਰੱਖੋ ਭਾਈ ਅਸੀਂ ਇਕੱਠੇ ਹੋਵਾਂਗੇ, ਅਸੀਂ ਮੰਡੀਆਂ ਬੰਦ ਨਹੀਂ ਹੋਣ ਦੇਵਾਂਗੇ। ਨਹੀਂ ਮੰਡੀਆਂ ਤਾਂ ਬੰਦ ਨਹੀਂ ਹੋਣ ਦਿੰਦੇ, ਅਸੀਂ ਤਾਂ ਕਹਿੰਦੇ ਆ ਮੰਡੀ ਬੰਦ ਹੋ ਜੂਗੀ ਅਸੀਂ ਕਿੱਥੋਂ ਖਾਵਾਂਗੇ? ਮਾੜਾ ਮੋਟਾ ਜਿਹੜਾ ਕੰਮ ਚੱਲਦਾ ਤਾਂ ਮੰਡੀ ਦੇ ਸਾਰੇ ਹੀ ਚੱਲਦਾ ਜੀ, ਮੰਡੀ ਦੇ ਸਾਰੇ ਹੀ ਚੱਲਦਾ, ਉਸ ਤੋਂ ਵੀ ਵੇਚ ਜਾਣਗੇ ਫਿਰ ਕੀ ਖਾਵਾਂਗੇ? ਉਹ ਤਾਂ ਪਤਾ ਹੈ ਜ਼ਿਮੀਦਾਰ ਦੇ ਸਿਰ ਤੇ ਕੀੜੀ ਮਕੌੜਾ ਵੀ ਰੋਟੀ ਖਾਂਦਾ ਜੀ। ਦੂਸਰੀ ਗੱਲ ਠੀਕ ਹੈ ਨਾ, ਸਾਰੇ ਹੀ ਖਾਂਦੇ ਆ। ਜੇ ਆਪਾਂ ਇਹਨਾਂ ਦੇ ਘਰਾਂ 'ਚ ਪੋਚਾ ਲਾਵਾਂਗੇ ਫਿਰ ਆਪਣੀ ਜ਼ਿੰਦਗੀ ਨਹੀਂ ਬਦਲਦੀ, ਆਪਣਾ ਆਉਣ ਵਾਲੀ ਪੀੜ੍ਹੀ ਹੈ, ਜਿਹੜਾ ਪਰਿਵਾਰ ਹੈ, ਬੱਚੇ ਹੈ, ਉਹ ਪੋਚਾ ਲਾ ਲੈਣਗੇ, ਉਹ ਨਹੀਂ ਲਾਣਗੇ। ਇਸ ਗੁਲਾਮੀ ਦਾ ਜੂੜਾ ਵੱਢਣ ਲਈ ਤਿਆਰ ਹੋ, ਆਪਾਂ ਨੂੰ ਜਥੇਬੰਦ ਹੋਣਾ ਜ਼ਰੂਰੀ ਹੈ, ਫਿਰ ਇਹ ਆਪਣੇ ਮਸਲੇ ਹੱਲ ਹੋਣਗੇ। ਇਹਨਾਂ ਦਾ ਭਾਵ ਬਾਈ ਹੋਰਾਂ ਦਾ ਇਹੀ ਆ ਪੁੱਛਣਾ। ਉਹ ਤਾਂ ਆਪਾਂ ਹੁਣ ਉਧਰ ਲੜਾਈ ਅਸੀਂ ਤਾਂ ਕਹੀ ਜਾਂਦੇ ਆ ਜੀ ਵੀ ਜੱਟ ਜ਼ਿਮੀਦਾਰ ਦੇ ਜੇ ਵਿਚਾਰੇ ਤੇ ਮੰਡੀ ਬੰਦ ਹੋ ਗਈ ਤਾਂ ਗਰੀਬ ਦਾ ਤਾਂ ਜ਼ਿੰਦਗੀ ਖਰਾਬ ਹੈ। ਫੇਰ ਜਥੇਬੰਦੀ ਵੀ ਬਣਾ ਲਵਾਂਗੇ, ਅਸੀਂ ਸਾਰਾ ਕੁਝ ਕਰ ਲਵਾਂਗੇ, ਲੈ ਚੱਲੋ ਸਾਨੂੰ ਕਿੱਥੇ, ਪਰ ਸਾਡੇ ਕੋਲ ਰਕਮ ਹੈ ਨਹੀਂ। ਕਿਰਾਇਆ ਭਰ ਕੇ ਲੈ ਜਾਈਏ ਤਾਂ ਨਾਲ ਜਾਣ ਨੂੰ ਤਿਆਰ ਹੈ ਜੀ। ਤੁਸੀਂ ਇਹ ਸੋਚੋ ਵੀ ਆਪਦੇ ਵੱਲੋਂ ਸਾਡੇ ਕੋਲ ਤਾਂ ਕੁਝ ਹੈ ਨਹੀਂ। ਜਵਾਕਾਂ ਨੂੰ ਖਾਣ ਦਿਓਗੇ ਫਿਰ ਅਸੀਂ ਜਾਵਾਂਗੇ, ਇਹਨੇ ਕਿਵੇਂ ਜਾਵਾਂਗੇ? अगर साढ़े भर के हमारे को तो क्या कुछ किसी कुछ होगा तो हमारे पीछे से होनी चाहिए, फिर होनी चाहिए हमारे घर में। क्या ये किसी पल्लेदार यूनियन, महिला यूनियन में है या नहीं है, किसी तरह के संगठन में है या नहीं? ਜਿਵੇਂ ਮੰਡੀਆਂ ਦੇ ਵਿੱਚ ਪੱਲੇਦਾਰਾਂ ਦੀਆਂ ਯੂਨੀਅਨਾਂ ਹੁੰਦੀਆਂ ਆ ਜਾਂ ਐਵੇਂ ਦੀਆਂ, ਤੁਹਾਡੀ ਉਹਦੇ ਵਿੱਚ ਤੁਸੀਂ ਹੈ ਹੋ ਜਾਂ ਨਹੀਂ, ਜਾਂ ਤੁਹਾਡੀ ਕੋਈ ਯੂਨੀਅਨ ਐਵੇਂ ਦੀ ਹੈ? और नहीं तो क्यों? ਜੂਨੀਅਰ ਬੰਦਿਆਂ ਨੂੰ ਪਤਾ, ਕਿਉਂਕਿ ਅਸੀਂ ਤਾਂ ਦਾਣਾ ਮੰਡੀ 'ਚ ਕੰਮ ਕਰਦੇ ਆ। ਤੁਸੀਂ ਦੱਸੋ ਕੋਈ ਜੂਨੀਅਰ ਕੋਈ ਪ੍ਰਧਾਨ नहीं नहीं और आप ही बताइए। ਤਾਂ ਹੈ ਨਹੀਂ ਜੀ, नहीं है तो क्यों नहीं है? बनना तो चाहिए। ਨਹੀਂ ਜੀ कुछ है नहीं। औरत दी कौन कोई आपकी मांगे भी तो हैं, जैसे अगर ब्रेक्स नहीं है, ये सारी मांगे कौन रखेगा? नहीं जी कोई नहीं। और अगर मंडी में आपको वेतन ठीक तरह से नहीं मिल रहा है, और या फिर कहीं और जाके मजदूरी करने से बेहतर आपको लगता है कि एपीएमसी मंडी में करना ही है,
तो महिलाओं का पल्लेदार यूनियन होना तो ज़रूरी है। इसके बारे में आप क्या सोचते हैं? ਤੁਸੀਂ ਕਦੀ ਕੋਸ਼ਿਸ਼ ਨਹੀਂ ਕੀਤੀ? ਨਾ ਕੋਸ਼ਿਸ਼ ਕਰੀ ਤੇ ਨਾ ਹੀ ਬਣੀ ਕਦੇ। ਸਾਨੂੰ ਤਾਂ ਸਾਡੇ ਤਾਂ ਇਹੋ ਜਿਹਾ ਹਾਲ ਹੈ। किसी तरह का प्रेशर बना आप पे जिसकी वजह से आपने नहीं बनाया? ਹਾਂ ਕੋਈ ਨਹੀਂ ਆਇਆ ਸਾਨੂੰ ਤਾਂ ਪੁੱਛਣ ਨੂੰ ਜੀ, ਤੁਸੀਂ ਆਏ ਹੋ। ਜੂਨੀਅਰ ਬਣਾਉਣ ਨੂੰ ਵੀ ਸਹੀ ਗੱਲ ਹੈ, ਤੁਸੀਂ ਆਏ ਹੋ ਸਾਨੂੰ ਤਾਂ ਪੁੱਛਣ ਨੂੰ ਵੀ, ਕੋਈ ਆਇਆ ਹੀ ਨਹੀਂ। ਸਾਡੀ ਕੋਈ ਵੈਲਿਊ ਹੈ ਨਹੀਂ, ਕੋਈ ਬੁੜੀਆਂ ਦੀ ਕੋਈ ਜੂਨੀਅਰ ਨਹੀਂ ਬਣਾਉਂਦਾ। ਸਾਡੇ ਤੋਂ ਤਾਂ ਕੰਮ ਲੈ ਕਰਾ ਲੈਂਦੇ बस। किसी तरह का प्रेशर है या फिर किसी तरह का मतलब आपको पता नहीं है, किसी ने आपको बताया नहीं है या क्या मतलब? ਸਾਡੇ ਤਾਂ ਵੋਟਾਂ ਵੇਲੇ ਤਾਂ ਆ ਜਾਂਦੇ ਆ ਸਾਰੇ ਛੋਟੇ ਵੱਡੇ ਬਾਅਦ ਚ ਸਾਨੂੰ ਕੋਈ ਨਹੀਂ ਮਾਰਦਾ। ਹਾਂ ਕੋਈ ਨਹੀਂ ਪੁੱਛਦਾ ਸਾਨੂੰ, ਵੋਟ ਲੈਂਦੇ ਹੁੰਦੇ ਆ ਤੇ ਮੁੜ ਕੇ ਕਹਿਣਗੇ ਜਾਓ ਤੁਹਾਡੀ ਕੋਈ। ਅਸੀਂ ਆਪ ਹੀ ਬਣੇ ਆ, ਆਪਦੀ ਰੋਬ ਤੇ ਹੀ ਬਣੇ ਆ। ਤੇ ਜਦੋਂ ਗਰੀਬ ਬੰਦਾ ਮੰਨ ਲਓ ਸਾਰੇ ਵੋਟ ਦੇਵਾਂਗੇ ਤਾਂ ਹੀ ਜਿੱਤਣਗੇ, ਤੇ ਐਵੇਂ ਜਿੱਤ ਜਾਂਦੇ ਆ। ਸਰਪੰਚ ਵੀ ਫਿਰ ਕੋਈ ਨਹੀਂ ਸਰਪੰਚ ਸੁਣਦੇ ਨਾ ਕੋਈ ਨਹੀਂ ਸੁਣਦਾ। ਠੀਕ ਹੈ ਨਾ, ਜੇ ਅਸੀਂ ਵੋਟ ਬੰਦੇ ਅਸੀਂ ਪਾਵਾਂਗੇ, ਹਰੀਜਨ ਲਾ ਲਓ ਕੋਈ ਵੀ ਲਾ ਲਓ, ਵੋਟ ਪਾਵਾਂਗੇ ਤਾਂ ਹੀ ਸਰਪੰਚ ਮੈਂਬਰ ਪ੍ਰਧਾਨ ਮੰਤਰੀ ਤਾਂ ਹੀ ਬਣਦੇ ਆ, ਕਿ ਐਵੇਂ ਬਣ ਜਾਣਗੇ। ਫਿਰ ਸਾਨੂੰ ਕੋਈ ਪੁੱਛਦਾ ਹੀ ਨਹੀਂ ਆ ਕੇ, ਕੋਈ ਐ ਨਹੀਂ ਕਹਿੰਦਾ ਵੀ ਤੁਹਾਡਾ ਕੀ ਹਾਲ ਹੈ, ਤੁਸੀਂ ਰੋਟੀ ਖਾ ਲਈ ਕਿ ਨਹੀਂ ਖਾ ਲਈ। ਉਸ ਤੋਂ ਪਹਿਲਾਂ ਤਾਂ ਹਾਂ ਤੁਸੀਂ ਵੋਟ ਕਿਹਨੂੰ ਪਾਓਗੇ ਇਹੋ ਜਿਹੇ ਪੁੱਛਣ ਤਾਂ ਆ ਜਾਂਦੇ ਆ। ਉਸ ਤੋਂ ਪਹਿਲਾਂ ਤਾਂ ਸਾਨੂੰ ਕੋਈ ਪੁੱਛਦਾ ਹੀ ਨਹੀਂ, ਨਾ ਬਾਅਦ ਚ ਪੁੱਛਣ। ਪ੍ਰਧਾਨ ਮੰਤਰੀ ਤਾਂ ਗਰੀਬ ਦੇ ਸਿਰ ਤੇ ਹੀ ਬਣਿਆ, ਕੋਈ ਵੀ ਲਾ ਲਓ। ਪ੍ਰਧਾਨ ਮੰਤਰੀ ਜਦੋਂ ਹੀ ਬਣਿਆ, ਜਦੋਂ ਗਰੀਬ ਜਨਤਾ ਨੇ, ਹਰੀਜਨ ਲਾ ਲਓ, ਜ਼ਿਮੀਦਾਰ ਕੋਈ ਵੀ ਲਾ ਲਓ, ਉਹਨਾਂ ਨੇ ਬਣਾਇਆ। ਮੁੱਖ ਮੰਤਰੀ ਲਾ ਲਓ, ਪ੍ਰਧਾਨ ਮੰਤਰੀ ਲਾ ਲਓ, ਉਹੀ ਬਣਾਉਂਦੇ ਆ। ਫਿਰ ਉਹਨਾਂ ਦੀ ਕੋਈ ਵੈਲਿਊ ਹੈ? कोई हारी को बीमारी को कोई मौत को जहमत को कोई काम पड़ जाए तो कोई आके ना खड़ के देखे, कोई मेंबर खड़े ਪੈਸੇ ਹੈਗੇ ਆ ਤਾਂ ਆਪਦੇ ਜਵਾਕਾਂ ਨੂੰ ਕੋਈ ਲੜਾਈ ਦੰਗਾ ਹੈ ਛਡਾ ਲਓ, ਨਹੀਂ ਤਾਂ ਕੋਈ ਜੈਰਾਮ। तो घर में हो तो चक दो, नहीं तो आप उनकी बेटियों का शादी, बेटी की शादी हो या फिर कि कोई और खर्चा हो, मकान बनाने का खर्चा हो, तो कैसे उठाते हैं वो? ਜਦੋਂ ਤੁਸੀਂ ਆਪਣੀਆਂ ਧੀਆਂ ਦੇ ਵਿਆਹ ਕਰਨੇ ਹੁੰਦੇ ਆ ਹਾਂਜੀ ਜਾਂ ਆਪਣੇ ਘਰ ਬਣਾਉਣੇ ਹੁੰਦੇ ਆ, ਤੁਸੀਂ ਉਦੋਂ ਪੈਸੇ ਫਿਰ ਕਿਵੇਂ ऐसे कर्जे चक्के बना ਲੋਨ ਚੱਕਦੇ ਨੇ, ਲੋਨ ਕਿੱਥੋਂ ਲੈਂਦੇ ਹੋ ਤੁਸੀਂ ਉਹ ਚੀਜ਼ਾਂ? ਇਹ ਪ੍ਰਾਈਵੇਟ ਚਲਦੀ ਜਾਂਦੇ ਜੀ। प्राइवेट क्या? ਉਹ ਜੋ ਹਾਂ ਮਾਈਕ੍ਰੋਫੋਨ। ਤੇ ਇਸ ਤੋਂ ਇਲਾਵਾ ਜਿਵੇਂ ਜਿੱਦਾਂ ਸਰਪੰਚ ਹੁੰਦੇ ਆ ਜਾਂ ਕਿਸਾਨ ਹੁੰਦੇ ਆ, ਇਹਨਾਂ ਕੋਲੋਂ ਬਾਣੀਆਂ ਕੋਲੋਂ ਕੋਈ 2 ਰੁਪਏ ਨਹੀਂ ਦਿੰਦਾ, ਕੋਈ ਨਹੀਂ ਦਿੰਦਾ। ਬਸ ਇੱਕ ਉਹ ਹੈ ਵੀ ਜਿਹੜੇ ਮਤਲਬ ਬਾਦਲ ਜਿਹੜਾ ਸਗਨ ਸਕੀਮ ਵਾਲੇ 15,000 ਬੰਦ ਕਰੀ ਹੋਈ, ਉਹ ਬਸ ਆਈ ਮਿਲਦੇ ਸੀ ਪਹਿਲਾਂ। ਉਹ ਵੀ ਸ਼ਾਦੀ ਤੋਂ ਬਾਅਦ, ਐ ਨਹੀਂ ਪਹਿਲਾਂ ਮਿਲਦੇ ਸੀ, ਸ਼ਾਦੀ ਤੋਂ ਬਾਅਦ। तो इनसे चढ़ा के चोरी जाने केड़े शादी करते हैं। किसी तरह का डेट हो? नहीं, डेट ब्याज, किसी तरह का कर्ज जो नहीं, किसी तरह का बहुत 100 के साथ 5 रुपए चलता ब्याज। ਨਹੀਂ ਜਿਹੜਾ ਤੁਹਾਡੇ ਸਿਰ ਕਰਜ਼ਾ ਹੋਵੇ ਕੋਈ, ਉਹਦੇ ਬਾਰੇ ਦੱਸੋ ਜੀ। हाँ जी, जैसे लोन करते हैं उनके साथ 10,000 15,000 रुपया ब्याज होता। ਨਹੀਂ ਜੋ ਕਰਜ਼ਾ ਤੁਹਾਡੇ ਸਿਰ ਉਹਦੇ ਬਾਰੇ ਹੈ ਕੋਈ? ਜਿੱਦਾਂ ਆਪਣੇ ਜਿਹੜਾ ਆਪਾਂ ਦੇਣੇ ਹੁੰਦੇ ਆ ਪੈਸੇ ਦੇਣੇ ਆ, ਸਾਨੂੰ ਦੇਣੇ ਆ 1.5 2 3 ਲੱਖ ਰੁਪਏ ਦੇਣੇ ਸਾਨੂੰ। मेरे तो 5 लाख ਤੁਸੀਂ ਦੇਣੇ ਆ ਜੀ? ਹਾਂ ਦੇਣੇ ਆ। ਕਦੇ ਕਿਸ਼ਤ ਭਰ ਦਿੰਦੇ ਆ, ਕਦੇ ਨਾ ਭਰ ਦਿੰਦੇ ਆ, ਕਦੇ ਅਗਲੇ ਲੜਾਈ ਕਰਕੇ ਚਲ ਜਾਂਦੇ ਆ, ਕਦੇ ਭਰ ਦਿੰਦੇ ਆ, ਕਦੇ ਜਦੋਂ ਨਾ ਭਰਦੇ। ਤੁਸੀਂ ਕਿਸ਼ਤ ਨਹੀਂ ਭਰਦੇ ਉਹਨਾਂ ਦੀ, ਫਿਰ ਉਦੋਂ ਲੜਾਈ ਕਰਕੇ ਚਲ ਜਾਂਦੇ ਆ, ਅਗਲੇ ਸਮਾਨ ਚੱਕਣ ਭੱਜਦੇ ਆ। ਜਿਹੜੇ ਮਤਲਬ ਜਿਹੜੇ ਲੋਨ ਨਹੀਂ ਦੇ ਪਾਉਂਦੇ ਫਿਰ ਉਹਨਾਂ ਦਾ ਵਾਪਸ, ਫਿਰ ਉਹਨਾਂ ਦਾ ਕੀ? ਉਹਨਾਂ ਦਾ ਇਹੀ ਹਾਲ ਤਾਂ ਉਹ ਚੜਾ ਦਿੰਦੇ ਨੇ, ਤਾਂ ਦੇ ਕੀ ਕਰਦੇ ਉਹ ਚੜਾ ਦਿੰਦੇ ਸਾਡੇ। ਸਿਲੰਡਰ ਚੱਕ ਲਿਆ, ਕੂਲਰ ਚੱਕ ਲਿਆ, ਫ੍ਰਿਜ ਚੱਕ ਲਿਆ ਅਗਲੇ ਨੂੰ। ਮਹਿੰਗੀ ਦੇ ਕਿਸ਼ਤ ਨਾ ਭਰੀਏ ਨਾ ਕਿਸ਼ਤ ਭਰੀ ਤਾਂ ਅਗਲੇ ਉਹ ਲੈ ਜਾਂਦੇ ਆ। 10 साल को भी पुरते जा कितने नु खड़े तो करते रुते साडे ਹਾਂ ਸਾਡੇ ਦਾ ਕਰਜ਼ਾ। ਮੈਂ ਤਾਂ ਮੇਰੀ ਕੁੜੀ ਨੇ ਕੋਈ साडे ते पूरी जात करते जाते हैं, ਖੜੇ ਚੜਾ ਕੇ 2 ਕੁੜੀਆਂ पैसे कितों दे है ही दिए कितों कमाओगे पे देवांगे। ਸਾਰੀ ਉਮਰ ਸਾਡੀ ਤਾਂ ਗਰੀਬਾਂ ਦੀ ਜ਼ਿੰਦਗੀ ਐਵੇਂ ਹੈ ਜੀ। ਸਾਡੀ ਗਰੀਬਾਂ ਦੀ ਕੋਈ ਜ਼ਿੰਦਗੀ ਹੈ ਨਹੀਂ, ਕੋਈ ਨਹੀਂ ਪੁੱਛਦਾ। ਉੱਤੇ ਦਾਣਾ ਮੰਡੀ 'ਚ ਕੰਮ ਕਰਦੇ ਆ, ਜਦੋਂ ਸੀਜ਼ਨ ਖਤਮ ਹੁੰਦੀ ਹੈ ਜੱਟ ਜ਼ਿਮੀਦਾਰ ਆਪਦੇ ਘਰੇ ਪਾਣੀ, ਆਪਦੇ ਘਰੇ ਬਾਣੀਆਂ ਦੀ ਤਜੋਰੀਆਂ ਭਰ ਜਾਂਦੀਆਂ। ਗਰੀਬ ਦੀਆਂ ਕਿਹੜੀਆਂ ਤਜੋਰੀਆਂ ਭਰਦੇ ਆ? जो पीडीएस होता है, आपको पीडीएस के बारे में मालूम है? जो गवर्नमेंट की तरफ से जो अनाज दिया जाता है, जो अपना जो राशन कार्ड, हाँ, राशन कार्ड पे जो राशन मिलता है, नाम काट ले उसका सिचुएशन, हाँ उसका सिचुएशन क्या है? हमारे 5 बच्चे परिवार, 2 परिवार है, तो 5 बच्चा का है ना वो परिवार का जो लड़का हमारा उनका है ना वो दे रहता ही नहीं।
आप सबका राशन कार्ड है? कईयां दे ना कटते जी, कईयां दे ना कटते, किसी ने मिलता, किसी ने नहीं ना ही कटते पिछो ही नहीं आती, नहीं मिलती हमको तो वो कहते पीछे नहीं आती। सरकार की तरफ से चंगा चंगाई होगी, किसी का नाम काट दिया, किसी को कह दिया तुम्हारा पीछे से कट गया, आगे से कट गया। लड़की की शादी हुई नहीं, 15 दिन नहीं हुई और राशन पहले राशन में से नाम काट देते हैं। 15 दिन भी हो गए ना अभी। हाँ, डिपो वाले को पता लग गया अब इसकी लड़की की शादी थी, जब ही नाम काट के रख देते हैं। तो बोलते हैं पीछे से नहीं आई, तो इतनी देर में उनको पता लग जाता है अभी हमारी लड़की की शादी होगी। नाम क्यों काट ये देते? बता नाम क्यों काट देते? वो बोलते हैं तेरे को राशन नहीं मिलेगा, गुड़िया तेरी शादी नहीं होगी, तेरी गुड़िया की। अच्छा, गुड़िया की शादी हो तो गई। फिर 15 दिनों के अंदर ही उसको पता लग जाता है कि पीछे से जो मतलब राशन देते हैं हमारे को, वो तो डिपो वाले ही करते हैं ना, भी नाम काटते हैं, इनको ही पता होता है ना। 15 दिनों में पता लग जाता है शादी, लेकिन को भी नाम काट देते हैं। लेकिन जो लेकिन आपके फैमिली को मिलता है, आपके फैमिली को राशन मिलता है, आप सबके फैमिली को राशन मिलता है मतलब। अच्छा, और फिर राशन यही मिलता जी, कणक वगैरह, कली कणक, और कुछ नहीं मिलता। कली कणक मिलती है, आधी मिलती है, आधी पैसे से इनके परिवार में कोई मतलब किसी ने ਖੁਦਕੁਸ਼ੀ ਕੀ ਹੋ ਜਾਂ ਕਿਸੇ ਪਰੇਸ਼ਾਨੀ ਸੇ ਤੁਹਾਡੇ ਪਰਿਵਾਰ ਦੇ ਵਿੱਚ ਕਿਸੇ ਨੇ ਕਰਜ਼ੇ ਜਾਂ ਹੋਰ ਕਿਸੇ ਪ੍ਰੋਬਲਮ ਤੋਂ ਆਤਮ ਹੱਤਿਆ ਕੀਤੀ ਹੋਵੇ, ਕੋਈ ਹੈ ਇਹੋ ਦਾ ਕੇਸ? ਚੱਲੀ ਜਾਂਦੇ ਕਸੀੜ ਕੇ ਸੇੜ ਕੇ ਕਦੇ ਤੱਕ ਤੁਹਾਡੇ ਆਸ-ਪਾਸ ਕੋਈ ਇਦਾਂ ਦਾ? और क्या अच्छा, ਉਹਦੇ ਬਾਰੇ ਤੁਸੀਂ ਥੋੜਾ ਜਿਹਾ ਕਹਿਣਾ ਤੁਸੀਂ ਦੱਸੋ। उसका बेचारी का लोन था इस तरह ही, इतना मैं बताऊं भाई, इतना लोन चल रही है, इस तरह वे किस तरह आएगा था, तंग होया करती पानी घर में मिले को नहीं पीसा, तो उसका दिमाग में बोझ रहे पड़ेगी और बीपी बढ़े, हार्ट अटैक हो गए सोच के। बीमार माड़ी सी बीमार हो, भगवान मन चकले मेरे कर्जो हो जा, मुक्त हो जा, तो वो कर्ज मुक्त हो गए ना। मरे पीछे 4 बच्चा ही निका छोटे छोटे बच्चे हैं, 2 कुड़ियां ते 2 मुंडे होण रुड़दे फिरदे। ओ कर्जे ते की करिए जद जुआ के रुड़ गए, कुड़ियां तो फिर भी बड़ियां मुंडे छोटे, ओ कर्जे ते की करिए हम जुआ के रुड़ गए। ए हाल है कराना मुंडे हो जेडे बेचारे। अभी जो 3 जो कानून काले कानून आए हैं, अगर वो लागू हो जाते हैं तो इन पे कोई फर्क पड़ने वाला है या नहीं, क्या सोचते हैं? ਜਿਹੜੇ ਹੁਣ ਇਹਨਾਂ ਨੇ 3 ਕਾਨੂੰਨ ਲਿਆਂਦੇ ਆ, अच्छा ਹਨਾ, ਮੰਡੀਆਂ ਦੇ ਜਾਂ ਬਿਜਲੀ ਦੇ, ਜੇ ਉਹ ਇੰਪਲੀਮੈਂਟ ਹੋ ਜਾਂਦੇ, ਲਾਗੂ ਹੋ ਜਾਂਦੇ ਆ, ਤੁਹਾਨੂੰ ਉਹਦਾ ਕੀ ਫਰਕ ਪੈਂਦਾ, ਤੁਹਾਡੇ ਕਿਵੇਂ ਪ੍ਰਭਾਵ ਕਰਦੇ ਤੁਹਾਨੂੰ? किवें बिजली दा हो जूगा पड़ेगा या नहीं पड़ेगा? ठीक है ना, बिजली दा हो जूगा लागू, मीटर पट्टे जाऊगा सी अंधेरे च रह जाएगा लागू। ए सानू ਜਿਹੜਾ ਮੰਡੀਆਂ ਦਾ यही फर्क पड़ेगा, कहने का भाव है कि अगर मंडियां बंद हो गया क्या कराची की यही फर्क पड़ेगा। अये कणक ना होगी तो भूखा मरेंगे। ਜ਼ਿਮੀਦਾਰ ਦੇ ਸਿਰ ਤੇ ਵੀ ਰੋਟੀ ਖਾਣੀ ਆ ਗਰੀਬ ਬੰਦੇ, ਹੋਰ ਕੀ ਉੱਥੇ ਕੰਮ ਕਰਾਂਗੇ ਤਾਂ ਹੀ ਰੋਟੀ ਖਾਵਾਂਗੇ। ਹਾਂ, ਇਹ ਜ਼ਿਮੀਦਾਰ ਦਾ ਕੰਮ ਨਹੀਂ ਬੰਦ ਹੋਵੇ ਨਾ ਬੰਦ, ਵੀ ਮਾੜਾ ਮੋਟਾ ਸਾਨੂੰ ਦਾਣੇ ਦਾ ਹਾਂ ਦਾਣੇ ਥੋੜੇ ਅਸੀਂ ਰਹਿ ਜਾਂਦੇ, ਹੋਵੇ ਨਾ ਬੰਦ, ਛੱਡ ਜਾਂਦੇ ਸਾਡੇ ਦਾਣੇ। ठीक है, मेरे सवाल हो चुके हैं, मैं धन्यवाद मेरे से बात करने के लिए ना। हमारे बिल माफ करवा दो, 5,000 रुपया